Hello students, welcome back to our channel. Today we will going to talk about some rules for obtaining image from a mirror. So let's get into the video. Rules for obtaining image formed by spherical mirrors. ਵੀ ਕਿਹੜੇ ਰੂਲਸ ਨੇ ਜਿਹਦੇ ਨਾਲ ਆਪਾਂ ਕੀ ਹੈ ਸਫੈਰੀਕਲ ਮਿਰਰਸ ਦੇ ਜੋ ਇਮੇਜਸ ਫਾਰਮ ਹੁੰਦੀ ਆ ਉਹਨਾਂ ਨੂੰ obtain ਕਰਨਾ ਹੈ, ਕਿਵੇਂ ਰੇ ਆਫ ਲਾਈਟਸ ਜਾਂਦੀ ਹੈ ਤੇ ਕਿਵੇਂ ਸਟ੍ਰਾਈਕ ਬੈਕ ਕਰਕੇ ਕਿੱਥੋਂ ਨਿਕਲ ਕੇ ਤੇ ਉਹ ਕਿੱਥੇ ਇਮੇਜ ਬਣਾਉਂਦੀ ਆ, ਉਹ ਸਭ ਆਪਾਂ ਡਿਸਕਸ ਕਰਾਂਗੇ ਇਸ ਲੈਕਚਰ ਦੇ ਵਿੱਚ। ਸੋ ਸਟਾਰਟ ਕਰਦੇ ਆ। The intersection of at least two reflected rays give the position of the image of the point object. ਮਤਲਬ ਜੋ ਦੋ ਲਾਈਟ ਰੇਜ਼ ਰਿਫਲੈਕਟ ਬੈਕ ਹੋ ਗਏ ਮਿਰਰ ਤੋਂ ਇੰਟਰਸੈਕਟ ਕਰਦੇ ਇੱਕ ਦੂਸਰੇ ਨੂੰ, ਜਿਸ ਪੁਆਇੰਟ 'ਤੇ ਉਹ ਇੰਟਰਸੈਕਟ ਕਰਦੀਆਂ, ਇੰਟਰਸੈਕਟ ਕਰਨਾ ਇੱਕ ਦੂਸਰੇ ਨੂੰ ਕ੍ਰੋਸ ਕਰਦੇ ਜਿਸ ਪੁਆਇੰਟ 'ਤੇ ਜਾ ਕੇ, ਉਹ ਪੁਆਇੰਟ 'ਤੇ ਕੀ ਆ ਇਮੇਜ ਫਾਰਮ ਹੁੰਦੀ ਹੈ। ਐਂਡ ਟੂ ਆਫ ਦਾ ਫੋਲੋਇੰਗ ਰੇਜ਼ ਕੈਨ ਬੀ ਕੰਸੀਡਰਡ ਫॉर ਰਿਪੀਟਿੰਗ ਦਾ ਇਮੇਜ। ਮਤਲਬ ਦੋ ਆਪਾਂ ਰੇਜ਼ ਲੈਣੀ ਹੈ ਜਿਹਦੇ ਨਾਲ ਕਿ ਆਪਾਂ ਇਮੇਜ ਦੀ ਪੋਜੀਸ਼ਨ ਲੋਕੇਟ ਕਰ ਸਕਦੇ ਹਾਂ। ਫਸਟ ਕੀ ਆ, ਇਹ ਰੇ parallel to principal axis after reflection will pass through a principal focus. In case of concave mirror, appear to diverge from the principal focus in the case of convex mirror. ਕੀ ਆ, ਦੋ ਰੇਜ਼ ਆਫ ਲਾਈਟ ਆ ਦਿਖ ਰਹੀ ਸਾਨੂੰ ਫਸਟ ਇਮੇਜ ਦੇ ਵਿੱਚ, ਦੋ ਰੇ ਆਫ ਲਾਈਟ, ਇੱਕ ਰੇ ਆਫ ਲਾਈਟ ਸਟ੍ਰਾਈਕ ਕਰਕੇ ਫੋਕਸ 'ਚ ਨਿਕਲ ਗਈ ਤੇ ਇੱਕ ਰੇ ਆਫ ਲਾਈਟ ਕੀ ਆ ਪ੍ਰਿੰਸੀਪਲ ਫੋਕਸ ਕੋਲ ਨਿਕਲ ਗਈ, ਜਿਹੜੀ ਜਿੱਥੇ ਜਿਹਨੇ ਕ੍ਰਾਸ ਕਰੀ ਆ ਉੱਥੇ ਕੀ ਆ ਆਪਣੀ ਇਮੇਜ ਫਾਰਮ। ਇਹ ਕੀ ਹੈ ਕਨਕੇਵ ਮਿਰਰ ਦੇ ਕੇਸ ਵਿੱਚ। ਕਨਵੈਕਸ ਮਿਰਰ ਦੇ ਕੇਸ ਵਿੱਚ ਕੀ ਆ, ਰੇ ਆਫ ਲਾਈਟ ਕੀ ਆ ਬਾਉਂਸ ਬੈਕ ਕਰਕੇ ਨਿਕਲ ਜਾਂਦੀ, ਡਾਇਵਰਜ ਹੋ ਜਾਂਦੀ ਹੈ, ਜਿੱਥੇ ਜਾ ਕੇ ਦੋਨੇ ਪੁਆਇੰਟ ਮਿਲਦੇ ਆ, ਇਹ ਆਪਣੀ ਇਮੇਜ ਫਾਰਮ। ਨੈਕਸਟ ਕੀ ਹੈ, ਰੇ ਪਾਸਿੰਗ ਥਰੂ ਦਾ ਪ੍ਰਿੰਸੀਪਲ ਫੋਕਸ ਆਫ ਕਨਕੇਵ ਮਿਰਰ ਔਰ ਰੇ ਵਿਚ ਇਜ਼ directed toward the principal focus of convex mirror are refracted will emerge parallel to the principal axis. ਦੇ ਰੱਖਿਆ ਆਪਾਂ ਨੂੰ ਇੱਕ ਰੇ ਆਫ ਲਾਈਟ ਜਾਂਦੀ ਹੈ ਤਾਂ ਸਟ੍ਰਾਈਕ ਬੈਕ ਕਰਕੇ ਨਿਕਲ ਜਾਂਦੀ ਹੈ, ਸੈਂਟਰ ਆਫ ਕਰਵੇਚਰ ਚਲ ਜਾਂਦੀ ਹੈ। ਸੇਮ ਥਿੰਗ ਕੀ ਹੈ, ਇੱਕ ਰੇ ਆਫ ਲਾਈਟ ਆਉਂਦੀ ਹੈ ਰਿਫਲੈਕਟ ਬੈਕ ਕਰਕੇ ਨਿਕਲ ਜਾਂਦੀ ਹੈ, ਕੀ ਪ੍ਰਿੰਸੀਪਲ ਫੋਕਸ ਤੇ ਸੈਂਟਰ ਆਫ ਕਰਵੇਚਰ ਚ ਨਿਕਲਦੀ ਹੈ। ਇਨ ਕੇਸ ਆਫ ਕਨਕੇਵ ਐਂਡ ਕਨਵੈਕਸ ਤੁਸੀਂ ਪੁਆਇੰਟ ਦੇਖ ਸਕਦੇ ਹੋ, ਉੱਥੇ ਪੁਆਇੰਟ ਦਿਖ ਰਿਹਾ ਚਲਾ ਰਿਹਾ। ray passing through the center of curvature of concave mirror or directed in the direction of the center of curvature of convex mirror after reflection is reflected back along the same path. The light rays came back along the same path because of the ray fall on the mirror along to the normal to the reflecting surface. ਇੱਥੇ ਕੀ ਆ, ray of light ਕੀ ਆ ਜਦੋਂ ਸਟ੍ਰਾਈਕ ਕਰਦੀ ਆ ਤਾਂ ਫਾਲ ਬੈਕ ਚਲ ਜਾਂਦੀ ਹੈ ਸੇਮ ਪੈਟਰਨ ਦੇ ਵਿੱਚ, ਸੇਮ ਪੋਜੀਸ਼ਨ ਦੇ ਵਿੱਚ ਦੋਨੇ ਕੇਸਿਸ ਦੇ ਵਿੱਚ, ਠੀਕ ਹੈ। ਜਿੱਥੇ ਇੰਟਰਸੈਕਟ ਕਰਨਗੇ ਉੱਥੇ ਇਮੇਜ ਪਾਣਾ। ਨੈਕਸਟ ਪੁਆਇੰਟ ਕੀ ਹੈ ਆਪਣੇ ਕੋਲ, ਇਹ ਰੇ incident obliquely to the principal axis toward a point P, pole of the mirror. On the concave mirror or convex mirror, it is reflected obliquely. The incident ray and reflected ray follow the laws of reflection at the point of incident, making equal angles with the principal axis. ਕੀ ਆ, ਇੱਕ ਰੇ ਆਫ ਲਾਈਟ ਜਾਂਦੀ ਹੈ ਸਟ੍ਰਾਈਕ ਕਰਦੀ ਆ ਪ੍ਰਿੰਸੀਪਲ ਐਕਸਿਸ ਤੇ, ਸਟ੍ਰਾਈਕ ਕਰਕੇ ਰਿਫਲੈਕਟ ਹੋ ਕੇ ਨਿਕਲ ਜਾਂਦੀ। ਦੋਨੇ ਮਿਰਰ ਦੇ ਕੇਸਿਸ ਦੇ ਵਿੱਚ ਕੀ ਆ ਅੱਧਾ ਹੀ ਹੁੰਦਾ। ਇਹ ਜੋ ਫਾਰਮਸ ਨੇ, ਜਿਵੇਂ ਆਪਾਂ ਫਸਟ ਫਾਰਮ ਕੀਤੀ ਸੀ, ਅੱਧਾ ਰੇ ਆਫ ਲਾਈਟ ਆ ਰਹੀ ਹੈ, ਨੈਕਸਟ ਫਿਰ ਇੱਥੇ ਤੇ ਅੱਧਾ ਜਾ ਰਹੀ ਹੈ, ਨੈਕਸਟ ਫਿਰ ਬਾਉਂਸ ਬੈਕ ਹੋ ਰਹੀ ਹੈ ਸੇਮ ਪਾਥ ਦੇ ਵਿੱਚ, ਤੇ ਨੈਕਸਟ ਕੀ ਆ ਪ੍ਰਿੰਸੀਪਲ ਐਕਸਿਸ ਦੇ ਵਿੱਚ, ਪ੍ਰਿੰਸੀਪਲ ਐਕਸਿਸ ਦੇ ਕੋਲ ਤੇ ਨਿਕਲ ਕੇ ਜਾ ਰਹੀ ਹੈ। ਜਿਹੜੇ ਇਹ ਚਾਰ ਰੂਲਸ ਆ, ਇਹ ਚਾਰ ਰੂਲਸ ਨਾਲ ਕੀ ਆਪਾਂ ਕਨਕੇਵ ਮਿਰਰ ਦੇ, ਕਨਵੈਕਸ ਮਿਰਰ ਦੇ ਆ ਕੀ ਆ ਇਮੇਜਸ ਫਾਰਮ ਜੋ ਕਿਵੇਂ ਹੁੰਦੀਆਂ, ਉਹ ਇਹ ਰੂਲਸ ਦੇ ਹਿਸਾਬ ਨਾਲ ਕਰਾਂਗੇ, ਜੋ ਕਿ ਆਪਾਂ ਨੈਕਸਟ ਲੈਕਚਰ ਦੇ ਵਿੱਚ ਕਵਰ ਕਰਾਂਗੇ। ਨੈਕਸਟ ਲੈਕਚਰ ਦੇ ਵਿੱਚ ਆਪਾਂ ਟਾਈਪ ਕਰਾਂਗੇ ਫਾਰਮੇਸ਼ਨ ਆਫ ਡਿਫਰੈਂਟ ਟਾਈਪ ਆਫ ਇਮੇਜਸ ਬਾਈ ਕਨਕੇਵ। ਇਹ ਟੌਪਿਕ ਆਪਾਂ ਕਰਾਂਗੇ ਨੈਕਸਟ ਲੈਕਚਰ ਦੇ ਵਿੱਚ। ਉਹ ਲੈਕਚਰ ਦੇ ਵਿੱਚ ਆਪਾਂ ਸਾਰੀਆਂ ਹੀ ਇਮੇਜਸ ਜੋ ਫਾਰਮ ਹੁੰਦੇ ਆ ਕਨਕੇਵ ਤੇ ਕਨਵੈਕਸ ਮਿਰਰ ਦੇ ਥਰੂ, ਇਹ ਰੇਜ਼ ਨੂੰ ਲੈ ਕੇ ਆਪਾਂ ਸਾਰੀਆਂ ਕਵਰ ਅਪ ਕਰਾਂਗੇ। ਉਦੋਂ ਤੱਕ ਦੇਖਦੇ ਰਹੋ ਨੋਟੈਕ ਲਰਨਿੰਗ। ਜਾਂਦੇ ਤੁਸੀਂ ਸਾਡੇ ਹੋਰ ਵੀ ਕੋਰਸ ਅਗਰ ਚੈੱਕਆਊਟ ਕਰਨਾ ਚਾਹੁੰਦੇ ਆ ਤਾਂ ਸਾਨੂੰ ਇਹ ਇਨਫੋਰਮੇਸ਼ਨ ਅੱਗੇ ਨੈਕਸਟ ਸਲਾਈਡ ਦੇ ਵਿੱਚ ਮਿਲ ਜਾਵੇਗੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜਾਂਦੇ ਤੁਸੀਂ ਸਾਡੇ ਕੋਰਸਿਸ ਨੂੰ ਵੀ ਚੈੱਕਆਊਟ ਕਰਦੇ ਜਾਇਓ। ਸਾਡੀ ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਜਿੱਥੇ ਤੁਸੀਂ ਜਦ ਵੈਬਸਾਈਟ 'ਤੇ ਜਾ ਕੇ ਕੋਰਸਿਸ 'ਤੇ ਕਲਿੱਕ ਕਰਕੇ ਤੁਸੀਂ ਸਾਡੇ ਜੋ ਅਵੇਲੇਬਲ ਕੋਰਸਿਸ ਨੇ ਉਹ ਤੁਸੀਂ ਸਾਡੇ ਚੈੱਕਆਊਟ ਕਰ ਸਕਦੇ ਹੋ। ਬਹੁਤ ਹੀ ਅਫੋਰਡੇਬਲ ਅਤੇ ਰੀਜ਼ਨੇਬਲ ਪ੍ਰਾਈਸ 'ਤੇ ਕੋਰਸਿਸ ਅਵੇਲੇਬਲ ਨੇ। ਅਗਰ ਤੁਹਾਨੂੰ ਦਿੱਕਤ ਆਉਂਦੀ ਹੈ ਕੋਰਸਿਸ ਨੂੰ ਐਕਸੈਸ ਕਰਨ ਦੇ ਲਈ ਵੈਬਸਾਈਟ ਦੇ ਉੱਪਰ, ਤਾਂ ਤੁਸੀਂ ਪਲੇ ਸਟੋਰ 'ਤੇ ਜਾ ਕੇ ਸਾਡੀ
ਨੋਟੈਕ ਲਰਨਿੰਗ ਨਾਮ ਦੀ ਐਪ ਵੀ ਚੈੱਕਆਊਟ ਕਰ ਸਕਦੇ ਹੋ। ਐਪ ਦੇ ਉੱਪਰ ਤੁਹਾਨੂੰ ਸਾਰੇ ਕੋਰਸਿਸ ਅਵੇਲੇਬਲ ਮਿਲ ਜਾਣਗੇ ਇੱਕ ਪ੍ਰੋਪਰ ਵੇ ਦੇ ਵਿੱਚ। ਸੋ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਦੇਖਣਾ ਨਾ ਭੁੱਲਿਓ ਨੋਟੈਕ ਲਰਨਿੰਗ।